हाँ जी सत श्री अकाल जी, मैं हाँ ताडा गुरप्रीत। इस समय मैं मौजूदा सिंघू बॉर्डर उत्ते। तुसीं तस्वीरां देख रहे सी, सड़क विच खड्डे हो रहे आ। आजो पुछदे आ इत्थे किहड़ा जिहड़ा प्रोग्राम चल रहा। हाँ जी सत श्री अकाल वीर जी। सत श्री अकाल जी। सत श्री अकाल गुरप्रीत जी। गल तुहानूं गुरप्रीत सिंह मैं दसां भी, जदों पहलां अज तों महीना दो महीने पहलां इह संघर्ष शुरू होया सी, उदों तां लोकी टैंपरेली ही आए सीगे ते अपना जिन्ना कि भी उन्हां को हो सकता ही चले गए। अज असीं ये पक्के खड्डे खदवा रहे हैं ते पक्के टेंट लगने हुण शुरू हो गए आ, ते असीं भी हुण इत्थे पक्के मोर्चे लाते आ। इत्थे किसी का यह सारा का सांझा लंगर असीं चला रहे हैं। गुरदासपुर एरिया, बटाला एरिया, हुशियारपुर एरिया, ये सांझा लंगर आ। ये बाबे नानक का लंगर, वो लंगर आ जिहड़ा 20 रुपए तो चालू होया है। ये इस लंगर के उत्ते किसी का नाँ नहीं है, ये बाबे नानक का लंगर आ। असीं बाबे नानक की सोच नूं गांह लैके वो लंगर शुरुआत की आ, ते पक्का टेंट गड़ा के अज असीं ये लंगर चलाउंदिआं नूं 10 दिन सानूं हो गए आ। ते ये हुण पक्के टेंट गड़ा के असीं ये वधिया तरीके नाल उत्ते नूं वाटरप्रूफ करके, ये क्योंकि आने वाले समय के इतने मीह पैण के आसार आ, क्योंकि आपू जोड़ा भी हैगा मौसम विभाग वालों भी सुचेत किया गया आ भी बारिश हो रही है एक दो दिन संबंध में असं देखते हुए ये अज असी पक्का टेंट बना रहे हैं। ये जिहड़ा प्रोग्राम चल रहा लंगर पानी के किहड़े किहड़े पिंडां वालों जां किहड़े इलाके वालों कराया जा रहा? मैं गुरप्रीत एक पहले ही तुहानूं ये गल दसी आ, इहदे विच किसे दा नां नहीं है, बाबे नानक दा लंगर आ। ये 20 रुपए वाला लंगर आ। आपां जे किसे दा नां लै के चलांगे ना वो गल नहीं बनदी। इस लंगर दे विच कोई लूण दे के जांदा, कोई दाल दे के जांदा, कोई अचार दे के जांदा, कोई देसी घिओ दे के जांदा। इहदे विच असीं कह दईए मेरा लंगर, ये मेरा लंगर नहीं हैगा, ये बाबे नानक दा लंगर आ जिहड़ा 20 रुपए तो चालू किया गया। इस करके मैं तुहानूं इह भी बेनती करदा भी असीं किसे पिंड दा नां नहीं लैणा, सांझा लंगर आ, पूरे पंजाब का पूरे वर्ल्ड का सांझा लंगर, क्योंकि इस लंगर के हर किसी ने किसी लून किसी ने तेल दिता होया। ये तुम तकरीबन देख सकते हो हरियाणे वाले किंज अपना योगदान पा रहे हैं। हरियाणे वाले भीर सवेर नूं लस्सी लैके आउंदे आ, कल मेरे भीर हरियाणे वाले अपने पानी दीयां बोतलां लैके आए आ, ते हुण भी अपने ताऊ जी आ दुध लैके आए हुए आ साडे वास्ते। इन्हां दा तां असीं योगदान ही नहीं दे सकदे, जिड्डा वड्डा इन्हां दा सहयोग आ। इस वेले असीं जे इस बॉर्डर दे उत्ते बैठे आ, इन्हां दी ही बदौलत बैठे आ। उह पुछो किद्दां, क्योंकि जदों अपने तुरिया सी 26 तरीक नूं, जदों इह 26 तरीक नूं तुरिया सी ते उदों इन्हां ने ही इह सारे बॉर्डर तोड़े आ। अपने जिहड़े इन्हां दे किसान आगू आ, बहुत ही सत्कारयोग अपने चरूनी जी, उन्हां दा बहुत वड्डा देण आ। उन्हां दा इस हरियाणे हल्के दे विच वक्खरी छवी आ, उन्हां दा बहुत अपना प्रभाव आ, किसानां दे नाल भी उन्हां दा बहुत नेड़ता आ। मैं उन्हां दा भी धन्नवाद करदा ते किसान वीरां दा भी मैं बहुत ज़्यादा धन्नवाद करदा जिहड़े हरियाणे दे खास कर इस वेले तां उह दुध दीआं नदियां बहा रहे आ साडे वास्ते। मैं इन्हां दा बहुत ज़्यादा धन्नवाद आ ते ऋणी रहांगा इन्हां दा, सारी उम्र मेरा इन्हां दा हरियाणे वालिआं दे अगे सीस झुकदा रहेगा। वीर जी लगातार जिहड़ा मीडिया आ वो इस तरह दी तस्वीरां बना रहा आ पंजाब विच, पूरे देश विच, कि जिहड़ा इह मोर्चा खत्म होण दी कगार ते आ ते जिहड़ा मोर्चा खत्म हो रहा आ। पर तुसीं देख सकदे आ इत्थे तां लंगर लग रहे ने, थोड़ा जिहा दस्सिओ। पहलां जदों 26 तरीक दी परेड वास्ते पंजाब 'चों 68 ट्रालियां आईआं सीगियां, 3-4 दिन 22 23 24 25 ट्रालियां आउंदे रहीआं ते 26 नूं परेड करके उह उसे स्पीड नाल वापस गए। ते इस तरहां गोदी मीडिया ने अफवाह फैलाती कि मोर्चा खाली हो गया, लोकी घरां जा रहे आ, पर जो इत्थे यूनियन दे बंदे सी जां होर इत्थे आए हुए सी, मोर्चा उदों तां स्टेबल सीगा ते हुण वी मोर्चा पूरी चढ़दी कला विच आ। ते हुण तुसीं आप देख लो वी हरियाणे वाले बहुत चढ़ के गिनती करदे, पंजाब 'च वी ट्रालियां आ रहीआं। असल विच मोर्चा संघर्ष तां हुण शुरू होया, पहलां तां शुरुआत ਸੀ, ਹੁਣ ਸੰਘਰਸ਼ ਆਪਣੇ ਪੂਰੇ ਆਪਣੇ ਉਹਦੇ ਪੂਰੇ ਜ਼ੋਰਾਂ 'ਤੇ ਆ ਅਤੇ ਇਸ ਸੰਘਰਸ਼ ਨੂੰ ਫਤਿਹ ਕਿੰਨੇ ਤੋਂ ਬਿਨਾਂ ਅਸੀਂ ਵਾਪਸ ਨਹੀਂ ਜਾਵਾਂਗੇ। ਤਕਰੀਬਨ ਜਿਹੜਾ ਬੋਲੀਵੁੱਡ ਆ ਉਹ ਚੁੱਪ ਆ, ਜਿਹੜੇ ਸਾਡੇ ਐਕਟਰ ਆ ਉਹ ਤਰ੍ਹਾਂ ਤਰ੍ਹਾਂ ਦੇ ਜਿਹੜੇ ਐਕਟਿੰਗ ਸਰਦਾਰਾਂ ਦਾ ਰੋਲ ਕਰਦੇ ਆ, ਉੱਥੇ ਹੀ ਸਾਡਾ ਜਿਹੜਾ ਹਾਲੀਵੁੱਡ ਵਾਲੇ ਆ ਉਹ ਇਸ ਧਰਨੇ ਨੂੰ ਸਮਰਥਨ ਕਰ ਰਹੇ ਆ। ਅੱਜ ਬਹੁਤ ਵੱਡੀ ਜਿਹੜੀ ਐਕਟਰ ਆ ਹਾਲੀਵੁੱਡ ਦੀ, ਉਹਨਾਂ ਨੇ ਇਸ ਧਰਨੇ ਨੂੰ ਸਮਰਥਨ ਕੀਤਾ, ਕੀ ਕਹਿਣਾ ਚਾਹੋਗੇ? ਮੈਂ ਇਸ ਵਾਰੀ ਕਹਿੰਦਾ ਜਿਹੜੇ ਲੋਕ ਆਪਣੀ ਮਿੱਟੀ ਨਾਲ ਜੁੜੇ, ਆਪਣੀ ਜ਼ਮੀਨ ਨਾਲ ਜੁੜੇ ਹੋਏ ਆ, ਉਹ ਤਾਂ ਇਸ ਤੋਂ ਇਸ ਅੰਦੋਲਨ ਦਾ ਸਮਰਥਨ ਕਰਦੇ ਆ। ਪਰ ਸੰਨੀ ਦਿਓਲ ਵਰਗੇ ਬੰਦੇ ਜਾਂ ਹੋਰ ਜਿਹੜੇ ਪੰਜਾਬ ਤੋਂ ਪੈਸਾ ਕਮਾ ਕੇ ਸਭ ਕੁਝ ਇੱਜ਼ਤ ਸ਼ੋਹਰਤ ਲੈ ਕੇ MP ਬਣ ਕੇ ਨਾ ਆਪਣੇ ਹਲਕੇ 'ਚ ਬਣੇ ਅਤੇ ਨਾ ਕਿਸਾਨਾਂ ਦੀ ਕੋਈ ਸਹਾਇਤਾ ਕੀਤੀ, ਇਹੋ ਜਿਹੇ ਲੋਕਾਂ ਦੇ ਇਹੋ ਜਿਹੇ ਲੋਕਾਂ ਨੂੰ ਤਾਂ ਅਸੀਂ ਇਨਸਾਨ ਵੀ ਨਹੀਂ ਕਹਿ ਸਕਦੇ, ਅਤੇ ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਜਿਹਨਾਂ ਨੇ ਸਾਡੀ ਸਹਾਇਤਾ ਜਿਨ੍ਹਾਂ ਨੇ ਸਾਡਾ ਸਮਰਥਨ ਕੀਤਾ ਅਤੇ ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਰਵਾਂਗੇ। ਵੀਰ ਜੀ ਲਗਾਤਾਰ ਜਿਹੜਾ ਮੀਡੀਆ ਆ ਉਹ ਇਸ ਤਰ੍ਹਾਂ ਦਿਖਾ ਰਿਹਾ ਕਿ ਜਿਹੜਾ ਹਰਿਆਣੇ ਵਾਲੇ ਆ ਉਹ ਇਸ ਧਰਨੇ ਤੋਂ ਜਾ ਚੁੱਕੇ ਨੇ ਜਾਂ ਇਸ ਧਰਨੇ ਤੋਂ ਵਿੱਚੋਂ ਉਹਨਾਂ ਨੇ ਆਪਣਾ ਜਿਹੜੇ ਪੈਰ ਪਿੱਛੇ ਖਿੱਚ ਲਏ ਨੇ, ਕੀ ਕਹਿਣਾ ਚਾਹੋਗੇ ਉਸ ਬਾਰੇ? ਆਪਣੇ ਮੈਂ ਤੁਹਾਨੂੰ ਵੀਰ ਜੀ ਇੱਕ ਗੱਲ ਇਹੀ ਕਹਿਣਾ ਚਾਹੁੰਦਾ ਹਾਂ, ਜਿਹੜਾ ਕਿ ਗੋਦੀ ਮੀਡੀਆ ਜਿਹੜਾ ਮੋਦੀ ਨੇ ਬਣਾਇਆ, ਜਿੱਦਾਂ ਆਜ ਤੱਕ ਹੋ ਗਿਆ, ਜਿੰਨੇ ਵੀ ਨੈਸ਼ਨਲ ਚੈਨਲ ਆ, ਉਹਨਾਂ ਨੇ ਤਾਂ ਸਾਡੇ 'ਤੇ ਹੀ ਟਾਰਗੇਟ ਕੀਤਾ, ਸਾਨੂੰ ਹੀ ਫੋਕਸ ਕੀਤਾ ਕਿ ਜਦੋਂ ਇਹ 26 ਦੀ ਘਟਨਾ ਹੋਈ ਉਹਦੇ ਵਿੱਚ ਵੀ ਸਾਨੂੰ ਹੀ ਫੋਕਸ ਕੀਤਾ ਵੀ ਇਹ ਅੱਤਵਾਦੀ ਆ, ਇਹ ਖਾਲਿਸਤਾਨੀ ਆ, ਅਤੇ ਇਹ ਜਿੰਨਾ ਵੀ ਨੈਸ਼ਨਲ ਮੀਡੀਆ ਸਾਡੇ ਖਿਲਾਫ਼ ਬੋਲਦਾ ਆ, ਮੈਂ ਇਹ ਕਹਿਣਾ ਚਾਹੁੰਦਾ ਜਿੰਨਾ ਸਤਿਕਾਰ ਹਰਿਆਣੇ ਵਾਲੇ ਸਾਨੂੰ ਦਿੰਦੇ ਆ ਨਾ, ਅਸੀਂ ਉਹਨਾਂ ਦਾ ਜ਼ਿੰਦਗੀ ਭਰ ਦੇਣ ਨਹੀਂ ਦੇ ਸਕਦੇ, ਕਿਉਂਕਿ ਸਵੇਰ ਨੂੰ ਉਹ ਦੁੱਧ ਲੈ ਕੇ ਆਉਂਦੇ, ਸਬਜ਼ੀਆਂ ਲੈ ਕੇ ਆਉਂਦੇ ਆ, ਸਾਡਾ ਤਾਂ ਉਹਨਾਂ ਦੇ
ਪੈਰਾਂ ਦੇ ਥੱਲੇ ਅਸੀਂ ਹੱਥ ਰੱਖਣ ਨੂੰ ਤਿਆਰ ਹਾਂ। ਅਸੀਂ ਬਹੁਤ ਵੱਡੇ ਉਹਨਾਂ ਦੇ ਵਪਾਰੀ ਹਾਂ। ਜੋ ਵੀ ਇਹ ਗੋਦੀ ਮੀਡੀਆ ਦਿਖਾ ਰਿਹਾ ਬਿਲਕੁਲ ਗਲਤ ਦਿਖਾ ਰਿਹਾ। ਹਰਿਆਣੇ ਵਾਲੇ ਜਿਨ੍ਹਾਂ ਇਸ ਵੇਲੇ ਇਹ ਸਿੰਘੂ ਬਾਰਡਰ ਦੇ ਉੱਤੇ ਜਿੰਨੇ ਕੁ ਮੌਜੂਦ ਆ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਤੁਸੀਂ ਇੱਕ ਵਾਰੀ ਆਪਣੇ ਚੈਨਲ ਦੇ ਯੂਟਿਊਬ ਦੇ ਰਾਹੀਂ ਵੀ ਇਸ ਨੂੰ ਸਰਚ ਕਰ ਸਕਦੇ। ਬਹੁਤ ਹਰਿਆਣੇ ਵਾਲਿਆਂ ਦਾ ਇੱਥੇ ਵੱਡਾ ਯੋਗਦਾਨ ਆ। ਬਾਕੀ ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਪੰਜਾਬ ਵੀ ਹੁਣ ਆਉਣਾ ਸ਼ੁਰੂ ਹੋ ਗਿਆ ਆ ਅਤੇ ਮੈਂ ਉਹਨਾਂ ਨੂੰ ਇਹ ਅਪੀਲ ਕਰਦਾ ਹਾਂ ਸਾਰਿਆਂ ਨੂੰ ਵੀ ਤੁਸੀਂ ਸਾਰੇ ਜਣੇ ਇੱਥੇ ਪਾਰਟੀਬਾਜ਼ੀ ਨੂੰ ਛੱਡ ਕੇ ਅਤੇ ਪਾਰਟੀਬਾਜ਼ੀ ਨੂੰ ਛੱਡ ਕੇ ਉੱਪਰ ਉੱਠ ਕੇ ਇੱਥੇ ਪਹੁੰਚੋ ਅਤੇ ਸਮਰਥਨ ਕਰੋ। ਕਿਉਂਕਿ ਇਹ ਜਿਹੜੇ ਤਿੰਨ ਕਾਲੇ ਕਾਨੂੰਨ ਆ ਇਹ ਜਿੰਨਾ ਚੱਕਰ ਅਸੀਂ ਵਾਪਸ ਨਹੀਂ ਕਰਾਉਂਦੇ ਉਨਾ ਚੱਕਰ ਅਸੀਂ ਆਪਣੇ ਪੰਜਾਬ ਨੂੰ ਪਰਤਾਂਗੇ ਨਹੀਂ। ਇੱਥੇ ਦੇਖਣ ਵਾਲੀ ਗੱਲ ਇਹ ਹੈ ਵੀ ਇੱਥੇ ਬਜ਼ੁਰਗ, ਮੈਂ ਕੱਲ੍ਹ ਪਰਸੋਂ ਵੀ ਘੁੰਮ ਕੇ ਆਇਆ, ਇੱਥੇ ਜਿਹੜੇ 80-80 ਸਾਲ ਦੇ ਬਜ਼ੁਰਗ ਆ ਉਹਨਾਂ ਦਾ ਜਜ਼ਬਾ ਸਾਡੇ ਨਾਲੋਂ ਵੀ ਬਹੁਤ ਜ਼ਿਆਦਾ ਆ। ਉਹਨਾਂ ਨੂੰ ਪਤਾ ਆ, ਉਹਨਾਂ ਨੇ ਆਪਣੇ ਇਸ ਪਿੰਡੇ ਦੇ ਉੱਤੇ ਹੰਢਾਇਆ ਆ ਅਤੇ ਮੈਂ ਇਹ ਕਰਦਾ ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਦਾ ਜੇ ਭਵਿੱਖ ਉਹਨਾਂ ਨੇ ਆਪਣਾ ਬਚਾਉਣਾ ਆ ਅਤੇ ਜਿੰਨਾ ਚੱਕਰ ਇਹ ਤਿੰਨੇ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ ਉਨਾ ਚੱਕਰ ਇਹਨਾਂ ਦਾ ਭਵਿੱਖ ਨਹੀਂ ਬਚਣਾ। ਇਹ ਜਿੰਨੀਆਂ ਵੀ ਸਾਡੀਆਂ ਜ਼ਮੀਨਾਂ ਜਿਹਨਾਂ ਦੀ ਬਦੌਲਤ ਅਸੀਂ ਇੱਥੇ ਇਸਲਾ ਘੁੰਮਦੇ ਹਾਂ ਜਾਂ ਅਸੀਂ ਆਪਣੇ ਆਪ ਨੂੰ ਅੰਨਦਾਤਾ ਘੁਮਾਉਂਦੇ ਹਾਂ ਨਾ, ਉਹ ਸਾਰਾ ਸਿਸਟਮ ਖਤਮ ਕਰ ਦੇਣਾ ਅੰਬਾਨੀ ਅਤੇ ਅੰਡਾਨੀ ਨੇ। ਕਿਉਂਕਿ ਜਿਹੜੀ ਮੋਦੀ ਸਰਕਾਰ ਆ ਇਹ ਵਿਕੀ ਹੋਈ ਸਰਕਾਰ ਆ, ਇਹ ਵੱਡੇ ਘਰਾਣਿਆਂ ਦੇ ਵਿੱਚ ਵਿਕੀ ਹੋਈ ਆ। ਕਿਉਂਕਿ ਮੋਦੀ ਜਦੋਂ ਵੀ ਇਲੈਕਸ਼ਨ ਲੜਦਾ ਆ ਉਦੋਂ ਹੀ ਇਹ ਵੱਡੇ ਘਰਾਣੇ ਉਹਨੂੰ ਕਰੋੜਾਂ ਅਰਬਾਂ ਕਰੋੜਾਂ ਰੁਪਈਆ ਫੰਡ ਪ੍ਰੋਵਾਈਡ ਕਰਦੇ ਆ, ਈਵਨ ਕਿ ਉਹਨਾਂ ਦਾ ਹੀ ਹੈਲੀਕਾਪਟਰ ਮੰਗਦੇ ਆ। ਮੈਂ ਤਾਂ ਇਹ ਜਨਤਾ ਨੂੰ ਵੀ ਇਹ ਅਪੀਲ ਕਰੂੰਗਾ, ਜਦੋਂ ਵੀ ਕਿਤੇ ਅਗਲੀ ਵਾਰੀ ਪ੍ਰਧਾਨ ਮੰਤਰੀ ਬਣਾਉਣਾ ਹੋਵੇ, ਛੜਿਆ ਪ੍ਰਧਾਨ ਮੰਤਰੀ ਨਾ ਬਣਾਇਆ ਜਾਵੇ, ਕੋਈ ਵਿਆਹ ਹੋਵੇ ਉਹ ਵਿਆਹ ਹੋਊਗਾ ਅਤੇ ਉਹਦੀ ਘਰਵਾਲੀ ਵੀ ਉਹਨੂੰ ਡਾਂਟੂਗੀ ਵੀ ਤੂੰ ਇਹ ਗਲਤ ਕੰਮ ਕਰ ਰਿਹਾ ਆ। ਹਮੇਸ਼ਾ ਜਦੋਂ ਵੀ ਕੋਈ ਪ੍ਰਧਾਨ ਮੰਤਰੀ ਬਣਾਉਣਾ ਹੋਵੇ ਕੋਈ ਵਿਆਹ ਪ੍ਰਧਾਨ ਮੰਤਰੀ ਬਣਾਉਣਾ ਚਾਹੀਦਾ। ਇਹ ਲੋਕਾਂ ਨੇ ਗਲਤ ਫੈਸਲਾ ਲਿਆ ਆ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਸ ਫੈਸਲੇ ਨੂੰ ਬਦਲਣਗੇ। ਜੀ ਤੁਸੀਂ ਕਾਨੂੰਨਾਂ ਦੇ ਚੰਗੇ ਜਾਣਕਾਰ ਹੋ। ਤਕਰੀਬਨ ਜਿਹੜਾ ਪਿੱਛੇ 26 ਜਨਵਰੀ ਦਾ ਜਿਹੜਾ ਪ੍ਰੋਗਰਾਮ ਹੋਇਆ ਸੀ ਉਸ ਦਿਨ ਕਾਫੀ ਜਿਹੜੇ ਨੌਜਵਾਨ ਉਹ ਗਾਇਬ ਦੱਸੇ ਜਾ ਰਹੇ ਨੇ ਜਾਂ ਉਹਨਾਂ ਦੇ ਜਿਹੜੇ ਟਰੈਕਟਰ ਆ ਉਹ ਗਾਇਬ ਦੱਸੇ ਜਾ ਰਹੇ ਨੇ। ਉਹਨਾਂ ਦੇ ਬਾਰੇ ਵੀ ਕਾਫੀ ਲੀਗਲ ਸੈੱਲ ਜੋ ਹੈਗਾ ਆਪਣੇ ਕਿਸਾਨ ਜਥੇਬੰਦੀਆਂ ਦਾ ਉਹ ਵੀ ਕੰਮ ਕਰ ਰਿਹਾ ਅਤੇ ਕੁਛ ਪਾਰਟੀਆਂ ਲਈ ਵੀ ਆਪਣੇ ਫਰੀ ਸਰਵਿਸ ਪ੍ਰੋਵਾਈਡ ਕਰਾਈਆਂ ਗਈਆਂ, ਜਿਨ੍ਹਾਂ ਵਿੱਚੋਂ ਆਈ ਥਿੰਕ ਮੈਨੂੰ ਲੱਗਦਾ 140 ਲਿਸਟ ਸਮਥਿੰਗ ਮਿਸਿੰਗ ਸੀਗੇ, ਜਿਹਨਾਂ ਵਿੱਚ ਸਿਰਫ 5 ਨੌਜਵਾਨ ਰਹਿ ਗਏ ਆ, ਬਾਕੀ ਸਾਰੇ ਆਈਡੈਂਟੀਫਾਈ ਹੋ ਚੁੱਕੇ ਆ ਅਤੇ ਉਹਨਾਂ ਦੀ ਗੱਲਬਾਤ ਵੀ ਉਹਨਾਂ ਦੇ ਘਰ ਪਰਿਵਾਰ ਨਾਲ ਕਰਾ ਦਿੱਤੀ ਗਈ ਆ। ਅਸੀਂ ਗੱਲ ਕਰ ਰਹੇ ਸੀ ਇੱਥੇ ਮੌਜੂਦ ਕਿਸਾਨਾਂ ਨਾਲ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹਾਂ ਲੰਗਰ ਚੱਲ ਰਹੇ ਨੇ, ਉਸੇ ਤਰ੍ਹਾਂ ਹੀ ਲੰਗਰ ਬਣ ਰਹੇ ਨੇ, ਸੰਗਤ ਵੱਧ ਚੜ੍ਹ ਕੇ ਇਸ ਜਗ੍ਹਾ 'ਤੇ ਆ ਰਹੀ ਆ। ਪਰ ਜਿਹੜਾ ਸਾਡਾ ਮੀਡੀਆ ਉਹ ਇਸ ਤਰ੍ਹਾਂ ਇਹਨੂੰ ਦਿਖਾ ਰਿਹਾ ਜੀ ਇੱਥੇ ਹੁਣ ਅੰਦੋਲਨ ਖਤਮ ਹੋ ਚੁੱਕਾ ਆ, ਇੰਟਰਨੈਟ ਬੰਦ ਆ, ਇੰਟਰਨੈਟ ਬੰਦ ਹੋਣ ਕਾਰਨ ਜਿਹੜੀ ਇੱਥੋਂ ਦੀ ਅਸਲ ਇਨਫੋਰਮੇਸ਼ਨ ਆ ਉਹ ਸੰਗਤਾਂ ਤੱਕ, ਲੋਕਾਂ ਤੱਕ, ਸਾਡੇ ਦਰਸ਼ਕਾਂ ਤੱਕ ਨਹੀਂ ਪਹੁੰਚ ਰਹੀ। ਉਮੀਦ ਕਰਦਾ ਹਾਂ ਆਪ ਜੀ ਨੂੰ ਵੀਡੀਓ ਪਸੰਦ ਆਵੇਗੀ, ਅੱਗੇ ਵੀ ਤੁਹਾਨੂੰ ਇਸ ਤਰ੍ਹਾਂ ਦੀ ਜਾਣਕਾਰੀ ਸਾਂਝਾ ਕਰਦਾ ਰਹਾਂਗਾ।